ਤੇਜ਼ ਰਫ਼ਤਾਰ ਟਿੱਪਰ ਨੇ ਭੰਨ ਦਿੱਤੀ ਜ਼ੈਨ ਕਾਰ, ਪੱਟ ਕੇ ਰੱਖ ਦਿੱਤਾ ਬੈਂਕ ਬਾਹਰ ਲੱਗਿਆ ਭਾਰੀ ਜਨਰੇਟਰ। ਟੱਕਰ ਤੋਂ ਬਾਅਦ ਜੈਨ ਕਾਰ ਦਾ ਵੇਖੋ ਕਿਵੇਂ ਨਿਕਲਿਆ ਕਚੁੰਬਰ। ਤਾਂ ਦੱਸ ਦੇ ਕਿ ਫਿਲੌਰ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਹੋਇਆ ਜਿੱਥੇ ਇੱਕ ਤੇਜ਼ ਰਫ਼ਤਾਰ ਟਿੱਪਰ ਨੇ ਖੜੀ ਜੈਨ ਕਾਰ ਨੂੰ ਭਿਆਨਕ ਟੱਕਰ ਮਾਰੀ ਹੈ, ਜਿਸ ਤੋਂ ਬਾਅਦ ਕਾਰ ਦੇ ਪਰਖੱਚੇ ਉੱਡ ਜਾਂਦੇ ਨੇ ਤੇ ਕਾਰ ਪੂਰੀ ਤਰੀਕੇ ਦੇ ਨਾਲ ਖਤਮ ਹੋ ਜਾਂਦੀ ਹੈ। ਤੇ ਇਸਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਵੇਖ ਸਕਦੇ ਹੋ ਕਿੰਨੀ ਭਿਆਨਕ ਟੱਕਰ ਸੀ, ਜਿਸ ਤੋਂ ਬਾਅਦ ਕਾਰ ਚੱਕਣਾ ਚੂਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਟਿੱਪਰ ਅੱਗੇ ਜਾ ਕੇ ਬੈਂਕ ਬਾਹਰ ਲੱਗੇ ਇੱਕ ਜਨਰੇਟਰ ਨੂੰ ਵੀ ਟੱਕਰ ਮਾਰਦਾ ਤੇ ਇਹ ਜਨਰੇਟਰ ਆਪਣੀ ਜਗ੍ਹਾ ਤੋਂ ਉੱਖੜ ਜਾਂਦਾ ਹੈ। ਤਾਂ ਵੇਖ ਸਕਦੇ ਹੋ ਕਿੰਨਾ ਭਾਰੀ ਜਨਰੇਟਰ ਸੀ ਜਿਸ ਨੂੰ ਇਸ ਟਿੱਪਰ ਨੇ ਉਖਾੜ ਕੇ ਰੱਖ ਦਿੱਤਾ, ਜਿਸ ਤੋਂ ਬਾਅਦ ਇਸਦੇ ਡਰਾਈਵਰ ਨੂੰ ਮੌਕੇ ਤੇ ਕਾਬੂ ਕਰ ਲਿਆ ਜਾਂਦਾ ਹੈ ਤੇ ਇਸਦੀ ਗੱਡੀ ਵੀ ਹਿਰਾਸਤ ਦੇ ਵਿੱਚ ਲੈ ਲਈ ਜਾਂਦੀ ਹੈ। ਤਾਂ ਵੱਡਾ ਭਿਆਨਕ ਸੜਕ ਹਾਦਸਾ ਹੋਇਆ ਜਿਸ ਤੋਂ ਬਾਅਦ ਉਸਦੇ ਡਰਾਈਵਰ ਅਤੇ ਉਸਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤਾਂ ਪੂਰਾ ਮਾਮਲਾ ਫਿਲੌਰ ਤੋਂ ਸਾਹਮਣੇ ਆਇਆ ਜਿੱਥੇ ਵੱਡਾ ਭਿਆਨਕ ਸੜਕ ਹਾਦਸਾ ਹੋਇਆ, ਖੜੀ ਜ਼ੈਨ ਕਾਰ ਦੇ ਵਿੱਚ ਇਹ ਤੇਜ਼ ਰਫ਼ਤਾਰ ਟਿੱਪਰ ਉਸਨੂੰ ਟੱਕਰ ਮਾਰਦਾ ਤੇ ਟੱਕਰ ਇੰਨੀ ਜ਼ਬਰਦਸਤ ਸੀ ਕਿ ਇਸ ਕਾਰ ਦਾ ਕਚੁੰਬਰ ਨਿਕਲ ਜਾਂਦਾ ਹੈ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਾਰ ਦੇ ਪਰਖੱਚੇ ਉੱਡ ਗਏ ਨੇ, ਬਿਲਕੁਲ ਖਤਮ ਹੋ ਚੁੱਕੀ ਹੈ ਇਹ ਕਾਰ। ਤਾਂ ਵੱਡਾ ਭਿਆਨਕ ਸੜਕ ਹਾਦਸਾ ਹੋਇਆ ਜਿਸ ਦੇ ਵਿੱਚ ਇਸ ਜੈਨ ਕਾਰ ਨੂੰ ਭਾਰੀ ਨੁਕਸਾਨ ਹੋਇਆ। ਭਾਜੀ ਟਿੱਪਰ ਓਵਰ ਸਪੀਡ ਆ ਰਿਹਾ ਸੀ, ਕਿਸੇ ਗੱਡੀ ਨੂੰ ਬਚਾ ਰਿਹਾ ਸੀ, ਠੀਕ ਹੈ ਜੀ। ਉਹਦੇ ਕਰਕੇ ਇੱਧਰ ਗੱਡੀ ਖੜੀ ਸੀ, ਕਾਰ ਨਾਲ ਗੱਡੀ ਟੱਚ ਹੋਈ ਆ, ਉਸ ਤੋਂ ਬਾਅਦ ਬੈਂਕ ਦਾ ਜਨਰੇਟਰ ਸੀ ਉਹ ਪੱਟਿਆ ਗਿਆ, ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਯਾਨੀ ਕਿ। ਅੱਛਾ ਜੀ। ਦੋਨਾਂ ਗੱਡੀਆਂ ਨੁਕਸਾਨ, ਦੂਜੀ ਵੱਡੀ ਗੱਡੀ ਦਾ ਘੱਟ ਨੁਕਸਾਨ ਹੋਇਆ, ਉਹਦੇ ਕਰਕੇ ਜਿਹੜੀ ਆ ਕਾਰ ਆ, ਕਾਰ ਤੋਂ ਸਾਹਮਣੇ ਟੋਟਲ ਲੋਸ ਹੋ ਗਈ, ਬੰਦੇ ਦਾ ਬਚਾਅ ਹੋ ਗਿਆ 60 ਫੀਟ ਤੋਂ, ਯਾਨੀ ਕਿ ਜਾਨੀ ਬਚਾਅ ਹੋ ਗਿਆ ਜੀ, ਠੀਕ ਹੈ ਜੀ, ਨੁਕਸਾਨ ਨਹੀਂ ਕੋਈ ਵੀ ਹੋਇਆ। ਤੇ ਉਹ ਟਿੱਪਰ ਉਹਨਾਂ ਦੇ ਥਾਣੇ ਲੈ ਗਏ ਜੀ? ਹਾਂਜੀ, ਟਿੱਪਰ ਥਾਣੇ ਲੱਗਿਆ ਭਾਜੀ, ਪੁਲਿਸ ਵਾਲੇ, ਠੀਕ ਹੈ। ਪੁਲਿਸ ਵਾਲੇ ਨੇ ਗੱਡੀ ਸੀ ਜਿਹੜੀ, ਕਾਰ ਵੀ ਉਹ ਵੀ ਪੁਲਿਸ ਵਾਲੇ ਦੀ ਸੀ, ਠੀਕ ਹੈ, ਉਹ ਵੀ ਮੁਨਸ਼ੀ ਹੈ ਮੇਰੇ ਹਿਸਾਬ ਨਾਲ ਪੁਲਿਸ ਵਾਲਾ, ਉਹਦੀ ਕਾਰ ਸੀ, ਉਹਦੇ ਪੁਲਿਸ ਵਾਲੇ ਸੱਦੇ ਤਾਂ ਗੱਡੀ ਥਾਣੇ ਲੱਗੇ ਆ ਤੇ ਆ ਕਾਰ ਇੱਥੇ ਖੜੀ ਆ। ਠੀਕ ਹੈ ਭਾਜੀ, ਧੰਨਵਾਦ। ਓਕੇ ਸਾਹਿਬ। ਇਹ ਸਵੇਰੇ ਇੱਕ ਟਰੱਕ ਆਇਆ ਸੀ ਉਧਰਲੇ ਪਾਸੇ ਫਲੋਰ ਵੱਲੋਂ। ਅੱਛਾ ਜੀ। ਸਾਰੇ ਰੋਡ ਤੋਂ ਆਪਣੇ ਫਲੋਰ ਤੋਂ ਤਨਵਲ। ਹਾਂਜੀ। ਤੇ ਇੱਥੇ ਇੱਕ ਗੱਡੀ ਲੱਗੀ ਸੀ ਨਾਲ, ਜਿਹੜੀ ਇਹ ਖੜੀ ਹੈ ਸ਼ਾਇਦ ਪੁਲਿਸ ਵਾਲੇ ਦੀ, ਮੈਨੂੰ ਪੱਕਾ ਨਹੀਂ ਪਤਾ। ਠੀਕ ਹੈ ਜੀ। ਉਹਨੇ ਸਾਈਡ ਮਾਰੀ ਤੇ ਗੱਡੀ ਉਧਰੋਂ ਜਾ ਕੇ ਇੱਧਰ ਲੱਗੀ ਹੈ ਤੇ ਗੱਡੀ ਆ ਕੇ ਟੱਕਰ ਨਾਲ ਉਹਦੇ ਨਾਲ ਜਨਰੇਟਰ ਇੱਥੇ ਸੀਗਾ, ਸਾਰਾ ਟੁੱਟ ਕੇ ਇੱਧਰ ਆ ਗਿਆ। ਅੱਛਾ ਜੀ। ਨਾਲੇ ਆਪਣੇ ਮਾੜਾ ਮੋਟਾ ਜਿਹਾ ਨੁਕਸਾਨ ਹੈ ਜਿਹੜਾ, ਬਾਕੀ ਬੰਦੇ ਦਾ ਬਚਾਅ ਹੋ ਗਿਆ, ਮੇਨ ਚੀਜ਼ ਤਾਂ ਇਹ ਹੈ। ਪੁਲਿਸ ਵਾਲੇ ਟਿੱਪਰ ਨੂੰ ਲੈ ਗਏ ਥਾਣੇ ਜੀ? ਮੈਨੂੰ ਪਤਲਾ ਤਾਂ ਨਹੀਂ ਪਤਾ, ਪਰ ਇੱਥੇ ਸਾਡੇ ਲੋਕ ਇਹੀ ਗੱਲ ਕਰਦੇ ਸੀ ਕਿ ਉਹਨੂੰ ਨਾਲ ਲੈ ਕੇ ਗਏ ਨੇ, ਸ਼ਾਇਦ ਫੜਿਆ ਗਿਆ। ਠੀਕ ਹੈ। ਉੱਧਰ ਦਿਲਕਾ ਥਾਣੇ 'ਚ ਲੱਗ ਗਏ। ਕੋਈ ਗੱਡੀ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਨਾ, ਬਿਲਕੁਲ ਨਹੀਂ, ਸੁਣਨ 'ਚ ਨਹੀਂ ਆਇਆ, ਬੰਦੇ ਦਾ ਬਚਾਅ ਹੋ ਗਿਆ। ਹੁਣੇ 5 ਮਿੰਟ ਪਹਿਲਾਂ ਹੀ ਇੱਥੇ ਨਿਕਲ ਗਿਆ ਸੀ ਬੰਦਾ, ਆਪਣੇ ਕੈਮਿਸਟ ਕੋਲ, ਅਤੇ ਬੰਦੇ ਦਾ ਬਚਾਅ ਹੈ। ਮੈਂ ਆਪਣੇ ਡਿਊਟੀ ਅਫਸਰ ਲੱਗਾ ਸੀ ਗੱਲ ਥਾਣੇ, ਮੈਨੂੰ ਇੱਕ ਫੋਨ ਆਇਆ ਸੀਗਾ ਮੌਤ ਸਾਹਿਬ ਤੋਂ ਕਿ ਇੱਕ ਟਿੱਪਰ PV010 HT4699 ਇਹ 'ਚ ਕੈਚ ਦਾ ਲੋਡ ਸੀ, ਅਤੇ ਜਿਹਨੇ ਫਲੋਰ ਸਾਈਡ ਤੋਂ ਲਿਆ ਕੇ ਫਲੋਰ ਸਾਈਡ ਤੋਂ ਤਰਨ ਸਾਈਡ ਨੂੰ ਜਾ ਰਿਹਾ ਸੀਗਾ, ਤਾਂ ਉਹਨੇ ਮੌਤ ਸਾਹਿਬ PNB ਬੈਂਕ ਦੇ ਬਾਹਰ ਖੜੀ ਇੱਕ ਜੈਨ ਗੱਡੀ, ਉਹ 'ਚ ਲਿਆ ਕੇ ਅਣਗਿਣੀਆਂ ਮਾਰਿਆ, ਜਿਹਨਾਂ ਉਹ ਕਾਰ ਜਿਹੜੀ ਬਿਲਕੁਲ ਚਕਣਾ ਚੂਰ ਹੋ ਗਈ। ਇਹਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ? ਜਾਨੀ ਨੁਕਸਾਨ 'ਚ ਕੋਈ ਨਹੀਂ ਹੋਇਆ। ਅਤੇ ਡਰਾਈਵਰ ਅਤੇ ਟਿੱਪਰ? ਡਰਾਈਵਰ ਅਤੇ ਟਿੱਪਰ ਅਸੀਂ ਉਹਨੂੰ ਡਰਾਈਵਰ ਨੂੰ ਕਾਬੂ ਕਰਕੇ ਟਿੱਪਰ ਵੀ ਨਾਲ ਲਿਆ ਕੇ ਥਾਣੇ ਕੋਲ ਕਰਤਾ ਆ ਕਿ ਅਜੇ ਤੱਕ ਕੋਈ ਲਿਖਤੀ ਦਰਖਾਸਤ ਨਹੀਂ ਆਈ, ਜਦੋਂ ਕੋਈ ਲਿਖਤੀ ਦਰਖਾਸਤ ਆਊਗੀ ਤਾਂ ਅਸੀਂ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਕਰਾਂਗੇ।